लक्ष्मण जी है, इसे मुझ पानी पा पानी पाया। रावण आप हमें कोई शिक्षा दीजिए। कंधा देखो आपको एक बड़ी बड़ी शिक्षा है जो मैं देनी चाहता हूँ। मैं चाहता तो मैं इस धरती से स्वर्ग लोक तक, इंद्र लोक, चंद्र लोक, मंगल लोक, मैं सीढ़ियाँ लगा देता, रॉक में बैठा कर सीधे आदमी वहाँ पर जाता, लेकिन मैं सोचता रहता तो आज निकल कर मैं मृत्युओं को खत्म कर सकता रहा, काल को मैं अपने पावे के साथ बांधा। मैं चाहता तो मैं काल को मन के चलो आज निकल कर, मैं चाहता मैं सोने में खुशबू पैदा करनी चाहता था मैं, लेकिन मैं सोचा चलो आज निकल कर नहीं। इसलिए हे राजा राम, ब्राह्मण रावण आपको ये आदेश देता है कि डू नॉट पुट ऑफ टिल टू मारो व्हाट यू कैन डू, अभी करो, जो कल करना सो आज कर लो, आज करना सो अब कर लो, छोड़ो छोड़ो छोड़ो। वेद कहता है चरावती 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 चरावती, चलते रहो चलते रहो चलते रहो चलते रहो। मैं बुद्ध धर्म, जैन धर्म, सिख धर्म, क्रिश्चियन धर्म और मुस्लिम धर्म, मैं कंपैरेटिवली सभी की तुलनात्मक रूप में मैंने स्टडी की है। मैं ना हिंदू हूँ, ना मुसलमान हूँ, मैं मानव हूँ। मैंने सभी की ना एक कंपैरेटिव स्टडी की है। जो मुसलमान धर्म के अंदर अच्छे का गुण है वो भी लेने चाहिए, ईसाई धर्म के अंदर भी बहुत अच्छे गुण है वो भी लेने चाहिए। हमको बुराई छोड़नी चाहिए, हर कीमत पर अच्छाई हर कीमत पर ग्रहण करनी चाहिए। नाम से गुलाम मोहम्मद, गुलाम मोहम्मद मेरी माता का धर्म भरा बनया और असी उन्होंने अपने घर च रुको कर रखिया। हाँ जी नमस्कार जी। नमस्कार जी नमस्कार। तुहानू मिलन आया जी, ताड़ी जिंदगी बारे कुछ गल्लां करांगे, ताड़े समयां बारे गल करांगे। मैं आप जी का बहुत बहुत आभारी हाँ कि मेरे जैसे एक तुच्छ व्यक्ति के घर तुसीं चल के मेरे नाल कुछ गल्लां करन वास्ते आयो। मैं अपने जीवन दियां कुछ जन्म तो लैके अज तक दियां जो घटनावां तुसीं मेरे को पुछोगे जिन्नियां मैनूं याद होणगियां मैं तुहाडे जरूर गोश गुजार करांगा। की शुभ नाम बाबू जी अपना? मेरा नाम जी है हरी किशन पटियाल। मैं डाकखाने दे विचों 37 साल सर्विस करके क्लास 3 चों सब पोस्ट मास्टर रिटायर होया हाँ। मेरा जन्म 14 हाड़ संबत 2090 बिक्रमी दे विच तद अनुसार 27 जून 1933 नूं हिमाचल दे ऊना ज़िले दे कस्बा संतोषगढ़ दे विच संतोषगढ़ दे विच होया सी। जेजो तो जिहड़ा उपरले पासे आ संतोषगढ़। हाँ जी जेजो तो उपर नूं जिहड़ा, हाँ जेजो तो उपर जिहड़ा जिथे अजकल ना बनी है इंडस्ट्रियल एरिया जिहनूं। अपने बचपन बारे दसो जी, उस पिंड दे विच किद्दां दीआं आबादियां सी, किहड़े किहड़े लोक वसदे सी? देखो मेरा पिंड मैनू कई बार लगता भी सारा देश ही मेरा पिंड है। फिर मैं हुण अपने पिंड तो शुरू कर दा गल। मेरा जिहड़ा जन्म है दादकियां दा, वह जे नंगल तो अनंतपुर साहब नूं जाइए रस्ते दे विच एक स्टेशन आता रेलवे का, उन्होंने कहिंदे भनुपली। भनुपली स्टेशन तो 3 मील पश्चिम दक्षिण पश्चिम नो एक दरिया के किनारे एक ग्राम है, उसका नाम है जिंद बड़ी। वो मेरे दादकियां का पिंड है, लेकिन मेरे नानकियां विचों जिस वेले कोई नहीं रहा तो मेरे पिता जी ने मेरे नाना जी और मेरी माता जी ने संतोषगढ़ लिया है। ये मेरे नानकियां का पिंड है। संतोषगढ़ के विच जिस पिंड च मैं रहिंदा हैगा 80-86 साल तो, उस पिंड का नाम है संतोषगढ़। संतोषगढ़ उन्होंने इस करके कहने हैं कि उस पिंड की जिहड़ी बुनियाद रखी सी, नींव रखी सी, वह सरदार संतोख सिंह जी बेदी उन्होंने रखी सी। सरदार संतोख सिंह बेदी उन्हां दा जिहड़ा समय है वह महाराजा रणजीत सिंह जी दे समय तो कुछ अर्लीअर है, थोड़ा जिहा अधिक है। तो क्योंकि महाराजा रणजीत सिंह दे जरनैले आजम सरदार हरी सिंह जी नलवा जब अपने बेटे की शादी करने वास्ते साडे पिंड दे जिहड़े संस्थापक सीगे सरदार संतोख सिंह जी बेदी, उन्हां दी बेटी दे नाल शादी करन वास्ते आए सी हरी सिंह नलवा जी, तां उन्हां ने
ਸਾਡੇ ਪਿੰਡ ਦੇ ਵਿੱਚ ਇੱਕ ਸਰਾਮ ਵੀ ਬਣਵਾਈ ਸੀ, ਜਿਸ ਸਰਾਮ ਦੇ ਨਾਮ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਦੇਵ ਜੀ, ਬਾਬਾ ਮਰਦਾਨਾ ਜੀ ਔਰ ਬਾਲਾ ਜੀ ਦੀ ਵੀ ਫੋਟੋ ਬਣੀ ਹੋਈ, ਉਹ ਸਰਾਮ ਅੱਜ ਵੀ ਕਾਇਮ ਹੈ। ਅਤੇ ਇਸ ਕਰਕੇ ਉਸਨੂੰ ਸੰਤੋਖਗੜ੍ਹ ਕਹਿੰਦੇ ਸੀ ਕਿ ਉਹਨਾਂ ਦਾ ਨਾਮ ਸੰਤੋਖ ਸਿੰਘ ਸੀ ਔਰ ਉਹਨੇ ਇੱਕ ਗੜ੍ਹ ਯਾਨੀ ਕਿਲ੍ਹਾ ਬਣਾਇਆ ਸੀ। ਇਸ ਕਰਕੇ ਸੰਤੋਖ ਔਰ ਗੜ੍ਹ ਮਿਲ ਕੇ ਦੋ ਸ਼ਬਦਾਂ ਦੇ ਨਾਲ ਇਸ ਪਿੰਡ ਦਾ ਨਾਮ ਸੰਤੋਖਗੜ੍ਹ ਪੈ ਗਿਆ। ਨੰਬਰ ਦੋ, ਇਸ ਪਿੰਡ ਦੇ ਚੌਹੀ ਪਾਸੇ ਸੰਤਾਂ ਦੇ ਚਾਰ ਡੇਰੇ ਹੁੰਦੇ ਸੀ, ਮਹਾਤਮਾ ਲੋਕ ਰਹਿੰਦੇ ਹੁੰਦੇ ਸੀ। ਅਤੇ ਨੰਬਰ ਤਿੰਨ 'ਤੇ ਪੇ ਔਰ ਪੁੱਤਰ ਦੀ ਇੱਕ ਵਾਰੀ ਆਪਸ ਜਾਂ ਕੁਛ ਮਤਭੇਦ ਹੋ ਗਏ ਸਰਦਾਰ ਸੰਤੋਖ ਸਿੰਘ ਜੀ ਅਤੇ ਉਹਦੇ ਬੇਟੇ ਦੇ, ਬੇਟੇ ਦਾ ਨਾਮ ਮੈਨੂੰ ਯਾਦ ਨਹੀਂ। ਉਹਨਾਂ ਨੇ ਉਹਦੇ ਬੇਟੇ ਨੇ ਜਾ ਕੇ 2.5-3 ਕਿਲੋਮੀਟਰ ਦੇ ਫਾਸਲੇ 'ਤੇ ਸ਼ਹਿਰ ਤੋਂ ਉਹਨੇ ਆਪਣੇ ਪੁੱਤਰ ਨੂੰ ਨਗਰ ਬਿਦਰ ਕਰ ਦਿੱਤਾ, ਨਗਰ ਤੋਂ ਬਾਹਰ ਕਰਤਾ। ਉਹਨੇ 2.5 ਕਿਲੋਮੀਟਰ 'ਤੇ ਜਾ ਕੇ ਇੱਕ ਛੋਟਾ ਪਿੰਡ ਹੈ ਟਾਡਾ ਕਹਿੰਦੇ ਉਹਨੂੰ, ਉੱਥੇ ਇੱਕ ਟੋਭਾ ਹੁੰਦਾ ਸੀ, ਉਹਨੂੰ ਕਹਿੰਦੇ ਸੀ ਭਰਾੜਿਆਂ ਦਾ ਟੋਭਾ। ਉਸ ਟੋਭੇ 'ਤੇ ਉਹਨੇ ਆਪਣੀ ਫੌਜ ਬਣਾ ਲਈ, ਦੋਹਾਂ ਦੀ ਪੇ ਔਰ ਪੁੱਤਰ ਦੀ ਉੱਥੇ ਲੜਾਈ ਹੋਈ, 100-150 ਆਦਮੀ ਦੋਹਾਂ ਪਾਸਿਆਂ ਦੇ ਲੜ ਕੇ ਕੱਟ ਕੇ ਮਰ ਗਏ ਔਰ ਅਖੀਰ ਦੇ ਵਿੱਚ ਬਾਪ ਔਰ ਬੇਟਾ ਦੋਵੇਂ ਹੀ ਮੈਦਾਨ ਦੇ ਯੁੱਧ ਦੇ ਮੈਦਾਨ 'ਚ ਰਹਿ ਗਏ ਖਾਲੀ। ਹੁਣ ਨਾ ਹੀ ਤਾਂ ਬੇਟਾ ਬਾਪ 'ਤੇ ਪ੍ਰਹਾਰ ਕਰੇ, ਨਾ ਹੀ ਬਾਪ ਬੇਟੇ 'ਤੇ ਪ੍ਰਹਾਰ ਕਰੇ, ਔਰ ਇਸ ਕਰਕੇ ਉਹਨਾਂ ਦੋਹਾਂ ਦੀ ਹੀਰ 'ਚ ਸੁਲਹਾ ਹੋ ਗਈ। ਉਹਨੇ ਇੱਕ ਦੋ ਨੇ ਜੱਫੀ ਪਾ ਲਈ, ਉਹਨਾਂ ਦਾ ਸੰਤੋਖ ਹੋ ਗਿਆ। ਇਸ ਕਰਕੇ ਸਾਡੇ ਪਿੰਡ ਦਾ ਨਾਮ ਸੰਤੋਖਗੜ੍ਹ ਪਿਆ। ਇਹ ਤਿੰਨ ਬੜੀਆਂ ਵਜ੍ਹਾ ਸਾਡੇ ਪਿੰਡ। ਬੜੀ ਅਜੀਬ ਜਿਹੀ ਘਟਨਾ ਸੁਣਾਈ ਜੀ ਤੁਸੀਂ, ਬੜੇ ਕਮਾਲ ਦੀ, ਇਸ ਤਰ੍ਹਾਂ ਦੀ ਲੜਾਈ ਹੋਈ ਸੀ, ਬੜੀ ਕਮਾਲ ਦੀ ਘਟਨਾ। ਜਦੋਂ ਤੁਹਾਡਾ ਬਚਪਨ ਬੀਤਿਆ ਉਦੋਂ ਕਿਹੜੀਆਂ ਕਿਹੜੀਆਂ ਬਰਾਦਰੀਆਂ ਪਿੰਡ 'ਚ ਵਸਦੀਆਂ ਸੀਗੀਆਂ? ਜਿਸ ਵਕਤ ਇਹ ਸਾਡਾ ਪਿੰਡ ਵਸਿਆ ਉਸ ਵਕਤ ਉਹਨਾਂ ਨੇ ਸਰਦਾਰ ਜੀ ਹੋਣੀ ਇਸ ਪਿੰਡ 'ਚ ਆਲਮੋਸਟ ਹਰ ਇੱਕ ਜਾਤੀ ਦਾ, ਹਰ ਇੱਕ ਵਰਗ ਦਾ ਬੰਦਾ ਉਹਨਾਂ ਨੇ ਬਾਹਰੋਂ ਵੀ ਇੰਪੋਰਟ ਕਰ ਕਰਕੇ ਉਹਨਾਂ ਨੂੰ ਲਿਆ ਕੇ ਉਸ ਬਚਾਇਆ। ਯਾਨੀ ਕੋਈ ਐਸੀ ਸ਼੍ਰੇਣੀ ਨਹੀਂ ਮੈਨੂੰ ਨਜ਼ਰ ਆਉਂਦੀ ਜਿਹੜੀ ਅਸੀਂ ਕਹਿ ਸਕਦੇ ਹਾਂ। ਉੱਥੇ ਆਚਾਰਜ ਵੀ ਹੈਗੇ ਸੀ ਅਤੇ ਉੱਥੇ ਉਸ ਪਿੰਡ 'ਚ ਨਾ ਕੋਈ, ਮੈਨੂੰ ਲੱਗਦਾ ਨਹੀਂ ਵੀ ਕਿਸੇ ਜਾਤੀ ਦਾ ਕੋਈ ਬੰਦਾ ਉਹਨਾਂ ਨੇ ਉੱਥੇ ਲਿਆਉਣ ਤੋਂ ਛੱਡਿਆ ਹੋਵੇ। 47 ਤੋਂ ਪਹਿਲਾਂ ਤਾਂ ਮੇਰਾ ਖਿਆਲ ਮੁਸਲਮਾਨ ਵੀ ਹੁੰਦੇ ਹੋਣਗੇ। ਸਨ 47 ਤੋਂ ਪਹਿਲਾਂ ਸਾਡੇ ਪਿੰਡ ਨੂੰ ਡੋਮੀਨੇਟ ਕਰਦੇ ਸੀ ਸਰਦਾਰ, ਉਹ ਉਹਨਾਂ ਨੂੰ ਜੈਲਦਾਰ ਕਰਕੇ ਕਹਿੰਦੇ ਹੁੰਦੇ, ਪਠਾਨ ਸੀਗੇ। ਅਤੇ ਉਹਨਾਂ ਦੇ ਘਰ ਤਾਂ ਸੀਗਾ ਮਿਰਜ਼ਾ ਕਰਕੇ ਕਹਿੰਦੇ ਸਨ, ਉਹਨਾਂ ਦਾ ਘਰ ਸੀਗਾ ਇੱਕੋ ਹੀ। ਲੇਕਿਨ ਉਹ ਪਿੰਡ ਨੂੰ ਮੈਂ ਐਸਾ ਸਮਝਦਾ ਵੀ ਉਹ ਹਰ ਹਾਲਤ ਪਿੰਡ 'ਤੇ ਹਾਵੀ ਰਹਿੰਦੇ ਸੀ, ਡੋਮੀਨੇਟ ਕਰਦੇ ਸੀ ਮਿਰਜ਼ਾ ਜੀ। ਔਰ ਦੋ ਘਰ ਮੁਸਲਮਾਨਾਂ ਦੇ ਹੋਰ ਵੀ ਸੀਗੇ। ਹੁਣ ਰਹੀ ਗੱਲ ਇਹ, ਜਦ 47 ਆਇਆ, ਮੇਰੀ ਉਮਰ ਉਸ ਵਕਤ 15 ਸਾਲ ਦੀ ਸੀ ਕਿਉਂਕਿ ਮੇਰਾ 33 ਦਾ ਜਨਮ ਹੈ। ਮੈਂ ਰਾਸ਼ਟਰੀ ਸਵੰਮ ਸੇਵਕ ਸੰਘ ਦੇ ਨਾਲ ਸੰਨ 1942 'ਤੇ ਜੁੜਿਆ। ਉਹਨਾਂ ਨੇ ਸਾਨੂੰ ਦੇਸ਼ ਭਗਤੀ ਦੀ ਔਰ ਦੇਸ਼ ਦੀ ਰਕਸ਼ਾ ਦੀ ਸਾਨੂੰ ਬਹੁਤ ਪ੍ਰੇਰਣਾ ਦਿੱਤੀ। ਮੈਂ ਤਾਂ ਉਸ ਵੇਲੇ ਬੱਚਾ ਸੀ, ਮੈਂ ਤਾਂ ਸ਼ਾਮਲ ਬਾਜਾ ਸੀ, ਹਮ ਵੀ 5 ਸਵਾਰ ਦਿੱਲੀ ਸੀ ਆਏ। ਮੈਂ ਉਸ ਵੇਲੇ ਕਰਮ, ਸਾਡੇ ਇੱਕ ਬੈਲਟ ਲੱਗੀ ਹੁੰਦੀ ਸੀ ਇੱਥੇ, ਉਹਦੇ ਨਾਲ ਇੱਕ ਛੁਰਾ ਇੱਧਰ ਲਟਕਿਆ ਹੁੰਦਾ ਸੀ, ਇੱਧਰ ਲਟਕਿਆ ਹੁੰਦਾ ਸੀ, ਇੱਕ ਦੰਦ ਸਾਡੇ ਹੱਥ ਵਿੱਚ ਹੁੰਦਾ ਸੀ ਅਤੇ ਪੈਰਾਂ ਅਸੀਂ ਬੂਟ ਪਾਏ ਹੁੰਦੇ ਸੀ। ਅਸੀਂ ਰਾਤ ਨੂੰ ਸਾਰੇ ਪਿੰਡ ਦੀ ਲਾਠੀਆਂ ਲੈ ਕੇ, ਬਰਛੇ ਲੈ ਕੇ ਸਾਰੇ ਪਿੰਡ ਦੀ ਰਕਸ਼ਾ ਕਰਦੇ ਹੁੰਦੇ ਸੀ, ਪਹਿਰਾ ਦਿੰਦੇ ਸੀ। ਅਤੇ ਜਿਸ ਵੇਲੇ 47 ਆਇਆ, ਉਸ ਵਕਤ ਸਾਡੇ ਪਿੰਡ ਦੇ ਇਰਦ ਗਿਰਦ ਇਹਨੂੰ ਕਹਿੰਦੇ ਸੀ 32 ਦੰਦਾਂ ਦੇ ਅੰਦਰ ਜੀਵ। ਸਾਡੇ ਪਿੰਡ ਦੇ ਇਰਦ ਗਿਰਦ ਸਾਰੇ ਆਬਾਦੀ ਜਿਹੜੀ ਹੈ ਉਹ ਜੱਟਾਂ ਦੀ, ਜ਼ਿਮੀਂਦਾਰਾਂ ਦੀ, ਮਾਰਸ਼ਲ ਕੌਮ ਦੀ ਸੀ। ਉੱਥੇ ਇੱਕ ਵਤਨ ਸੋ ਬਾਲੀਆਲ ਦਾ ਹੁੰਦਾ ਸੀ, ਇੱਕ ਵਤਨ ਸੋ ਕਾਂਟਿਆਂ ਵਾਲਾ ਹੁੰਦਾ ਸੀ। ਇਹ ਦੋ ਬਹੁਤ ਇਨਾਮੀ ਬਦਮਾਸ਼ ਮਸ਼ਹੂਰ ਸੀਗੇ ਜਿਨ੍ਹਾਂ ਨੂੰ ਮੋਸਟ ਵਾਂਟਡ, ਉਹਨਾਂ ਨੇ ਲੋਕਾਂ ਨੂੰ ਲਾਮਬੰਦ ਕਰਕੇ ਉਹਨਾਂ ਨੇ ਚੜ੍ਹਾਈ ਕਰਤੀ। ਪਹਿਲਾਂ ਤਾਂ ਉਹਨੇ ਸਾਡੇ ਪਿੰਡ ਦੇ ਮੁਸਲਮਾਨਾਂ ਦੇ ਘਰਾਂ ਨੂੰ ਅੱਗ ਲਾ ਦਿੱਤੀ। ਲੇਕਿਨ ਉਸ ਵਕਤ ਬਲੋਚ ਮਿਲਟਰੀ ਉਹਨਾਂ ਦੀ ਰਕਸ਼ਾ ਵਾਸਤੇ ਉਨੇ ਔਰ ਹੁਸ਼ਿਆਰਪੁਰ ਤੱਕ ਪਹੁੰਚ ਚੁੱਕੀ ਸੀ ਅਤੇ ਕੁਛ ਲੋਕ ਉਹਨਾਂ 'ਚੋਂ ਜਾਨ ਬਚਾ ਕੇ ਨੱਠ ਗਏ ਅਤੇ ਕੁਛ ਲੋਕ ਨਿਰਦੋਸ਼, ਇੱਕ ਦੋ ਤਿੰਨ ਲੋਕ ਮਾਰੇ ਵੀ ਗਏ। ਲੇਕਿਨ ਸਾਡੇ ਹਿੰਦੂਆਂ ਨੇ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਲੁਕੋ ਕੇ ਰੱਖਿਆ। ਅਸੀਂ ਉਹਨਾਂ ਨੂੰ ਆਪਣੀ ਜਾਨ ਦੀ ਬਾਜ਼ੀ ਲਾ ਕੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਜਿਹੜੇ ਨਿਰਦੋਸ਼ ਲੋਕ ਸੀ ਉਹਨਾਂ ਦਾ ਕੋਈ ਦੋਸ਼ ਨਹੀਂ ਸੀ, ਅਸੀਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਕੋਈ ਨਾਂ ਯਾਦ ਆ ਜੀ ਬਾਬੂ ਜੀ, ਨਾਮ ਯਾਦ ਤੁਹਾਨੂੰ ਉਹਨਾਂ ਦੇ? ਹਾਂ, ਨਾਮ ਸੀ ਗੁਲਾਮ ਮੁਹੰਮਦ। ਮੇਰੀ ਮਾਤਾ ਦਾ ਧਰਮ ਭਰਾ ਬਣਿਆ ਸੀ ਔਰ ਅਸੀਂ ਉਹਨੂੰ ਆਪਣੇ ਘਰ 'ਚ ਲੁਕੋ ਕੇ ਰੱਖਿਆ। ਇੱਕ ਸ਼ਫੀ ਮੁਹੰਮਦ ਹੁੰਦਾ ਸੀ, ਉਹ ਲਲਾਰੀ ਦਾ ਕੰਮ ਕਰਦਾ ਸੀ ਕੱਪੜੇ ਰੰਗਣ ਦਾ। ਇੱਕ ਬੀਬੀ ਸੀ, ਉਹਦਾ ਨਾਂ ਸ਼ਰੀਫਾ ਸੀ ਸ਼ਾਇਦ, ਐਸਾ ਨਾਮ ਸੀ ਕੁਛ। ਅਤੇ ਇਹ ਤਿੰਨ ਲੋਕਾਂ ਦੇ ਮੈਨੂੰ ਨਾਮ ਯਾਦ ਹੈ, ਜਿਹੜੇ ਸਾਡੇ ਮਿਰਜ਼ੇ ਦਾ ਨਾਮ ਮੈਨੂੰ ਯਾਦ ਨਹੀਂ। ਅਤੇ ਔਰ ਇੱਕ ਬੀਬੀ ਹੁੰਦੀ ਸੀ, ਬੀਬੀ ਉਹਦਾ ਨਾਂ ਸੀ ਫਜ਼ਲ ਬੀਬੀ।
ਫਜ਼ਲ ਬੀਬੀ ਦਾ ਇੱਕ ਬੇਟਾ ਸੀ, ਉਹਦਾ ਨਾਮ ਸੀ ਦਿਲਦਾਰ। ਦਿਲਦਾਰ ਬਹੁਤ ਬੜਾ ਇਨਾਮੀ ਬਦਮਾਸ਼ ਸੀਗਾ, ਬਹੁਤ ਬੜਾ ਕਾਤਲ ਸੀਗਾ, ਬਹੁਤ ਬੜਾ ਡਕੈਤ ਸੀਗਾ, ਬਹੁਤ ਬੜਾ ਇਨਾਮੀ ਬਦਮਾਸ਼ ਸੀਗਾ। ਅਤੇ ਇੱਕ ਦਿਲਦਾਰ ਦੀ ਅਤੇ ਇੱਕ ਹਿੰਦੂ ਸਵਾਮੀ ਦੀ ਦੋਹਾਂ ਦੀ ਦੋਸਤੀ ਹੋ ਗਈ, ਦੋਸਤੀ ਹੋ ਗਈ। ਦੋਹਾਂ ਨੇ ਜਾ ਕੇ ਇੱਕ ਸਾਡੇ ਪਿੰਡ ਸੰਤੋਖਗੜ ਤੋਂ ਜਾ ਕੇ ਨੂਰਪੁਰ ਬੇਦੀ ਵਾਲੇ ਜਾ ਕੇ ਇੱਕ ਡਾਕਾ ਮਾਰਿਆ। ਉਸ ਡਾਕੇ ਦਾ ਜਿਹੜਾ ਮਾਲ ਸੀਗਾ ਉਹ ਦੋਹਾਂ ਨੇ ਵੰਡ ਲਿਆ, ਲੇਕਿਨ ਦਿਲਦਾਰ ਨੇ ਮੁਸਲਮਾਨ ਨੇ ਹਿੰਦੂ ਸਵਾਮੀ ਦਾ ਜਿਹੜਾ ਉਹ ਸਾਨੂੰ ਗੱਤਕਾ ਸਿਖਾਲਦਾ ਹੁੰਦਾ ਸੀ ਉਹਦਾ ਰਿਵਾਲਵਰ ਚੋਰੀ ਕਰ ਲਿਆ। ਉਹਨੇ ਕਿਹਾ ਵੀ ਦੇਖ ਮੈਂ ਤੇਰਾ ਭਰਾ ਆਇਆ ਸੀ, ਦੋਏ ਭਰਾ ਬਣੇ, ਪਰ ਮੇਰਾ ਹਥਿਆਰ ਨਹੀਂ ਮੈਂ ਕਿਸੇ ਨੂੰ ਦਿੰਦਾ ਹੁੰਦਾ। ਉਹਨੇ ਕਿਹਾ ਮੇਰਾ ਹਥਿਆਰ ਦੇ ਦੇ, ਉਹਨੇ ਮੰਨਿਆ ਨਹੀਂ। ਉਹਨੇ ਕਿਹਾ ਦਿਲਦਾਰ ਤੈਨੂੰ ਇਹਦਾ ਬਹੁਤ ਬੜਾ ਕੀਮਤ ਚੁਕਾਉਣੀ ਪੈਣੀ, ਤੂੰ ਮੇਰਾ ਹਥਿਆਰ ਦੇ ਦੇ। ਉਹ ਗੱਲ ਉਹਨੇ ਮੰਨੀ ਨਹੀਂ, ਅਖੀਰ ਉਸਨੇ ਦਿਲਦਾਰ ਦਾ ਕਤਲ ਕਰਤਾ। ਉਹ ਬਾਜੀ ਇਹ ਕਿਹੜੇ ਸਨ ਦੀ ਗੱਲ ਹੋਊ? ਇਹ ਸੰਨ 48 ਆ ਚੁੱਕਿਆ ਸੀਗਾ, ਹੈ 47 ਦੇ ਹਾਲੇ ਆਇਆ ਨਹੀਂ ਸੀ, ਇਹ ਸੰਨ 46 ਦੀ ਬਾਤ ਹੈ। ਇਹ ਵਿਭਾਜਨ ਹੋਣ ਤੋਂ ਕੋਈ 15 ਅਗਸਤ ਤੋਂ ਕੋਈ 2 ਮਹੀਨੇ 3 ਮਹੀਨੇ 4 ਮਹੀਨੇ ਪਹਿਲਾਂ ਦੀ ਗੱਲ ਹੈ। ਉਹਨੇ ਉਹਨੂੰ ਕਤਲ ਕਰਤਾ ਔਰ ਸਵਾਮੀ ਰੂਪੋਸ਼ ਹੋ ਗਿਆ, ਉਹ ਕਿਸੇ ਦੇ ਫਿਰ ਹੱਥ ਨਹੀਂ ਆਇਆ। ਅੱਛਾ, ਅਤੇ ਫਿਰ ਕੀ ਹੋਇਆ? ਜੇ ਉਹ ਦਿਲਦਾਰ ਜਿੰਦਾ ਹੁੰਦਾ ਤਾਂ ਸਾਡੇ ਪਿੰਡ 'ਚ ਘੱਟੋ ਘੱਟ 200-400 ਮੌਤਾਂ ਹੋਣੀ ਸੀ, ਹੈਂਜੀ। ਅਤੇ ਲੇਕਿਨ ਦਿਲਦਾਰ ਦੇ ਮਰਨ ਕਰਕੇ ਉਹ ਇੱਕ ਸੀ, ਉਹਦਾ ਨਾਮ ਸੀ ਇੱਕ ਚਿਰਾਗਾ, ਉਹਨੂੰ ਚਿਰਾਗਾ ਕਹਿੰਦੇ ਸੀ। ਉਹ ਆਤਿਸ਼ਬਾਜ਼ ਸੀ, ਉਹ ਆਤਿਸ਼ਬਾਜ਼ੀ ਦੇ ਬਣਾਉਂਦਾ, ਉਹ ਬੰਬ ਵੀ ਬਣਾਉਂਦਾ ਹੁੰਦਾ ਸੀ। ਅਤੇ ਉਹਨਾਂ ਨੇ ਇੱਕ ਬੰਬ ਬਣਾ ਕੇ, ਇੱਕ ਦੁਕਾਨ ਸੀ ਉਹਨੂੰ ਰਾਮੂ ਸੰਸਾਰੂ ਕੱਪੜੇ ਦੀ ਦੁਕਾਨ ਸੀ, ਉਹਦੀ ਦੁਕਾਨ ਮੋਹਰੇ ਰੱਖਿਆ ਸੀ। ਉਹ ਅਸੀਂ ਰਾਤ ਨੂੰ ਡਿਸਪਿਊਟ ਕੀਤਾ ਸਾਡੇ, ਮੈਂ ਤਾਂ ਉਹਨਾਂ 'ਚ ਕੁਛ ਵੀ ਨਹੀਂ ਸੀ, ਪਰ ਮੇਰੇ ਨਾਲ ਜਿਹੜੇ ਲੋਕ ਸੀ ਉਹਨਾਂ ਨੇ ਉਹਨੂੰ ਡਿਸਪਿਊਟ ਕੀਤਾ, ਉਹਨੂੰ ਬਚਾਇਆ ਫਿਰ ਉਹਨਾਂ। ਅੱਛਾ, ਫਿਰ ਜ਼ਿਆਦਾ ਗੱਲ ਵੱਧ ਗਈ। ਇੱਕ ਦਯਾਪੁਰ ਨਾਮ ਦਾ ਪਿੰਡ ਸੀ ਸਾਡੇ ਸੰਤੋਖਗੜ ਤੋਂ ਕੋਈ 6-7 ਕਿਲੋਮੀਟਰ ਦੇ ਫਾਸਲੇ 'ਚ। ਉੱਥੋਂ ਦਾ ਇੱਕ ਬੰਦਾ ਸੀ, ਉਹਦਾ ਨਾਮ ਸੀ ਨਜ਼ੀਰ ਅਹਿਮਦ, ਉਹ ਮੇਰਾ ਕਲਾਸ ਫੈਲੋ ਸੀ। ਉਸ ਪਰਿਵਾਰ ਦੇ 17 ਬੰਦੇ ਇੱਕ ਰਾਤ ਨੂੰ ਮਾਰੇ, 17 ਬੰਦੇ ਇੱਕ ਰਾਤ 'ਚ ਮਾਰ ਦਿੱਤੇ, ਔਰ ਉਹਨਾਂ ਨੇ ਅਸੀਂ ਦੂਸਰੇ ਦਿਨ ਲਾਸ਼ਾਂ ਜਾਂਦੀਆਂ ਦੇਖੀਆਂ, ਹਾਂਜੀ। ਉਸ ਤੋਂ ਬਾਅਦ ਕੀ ਹੋਇਆ? ਫਿਰ ਇੱਕ ਫਤਿਹਪੁਰ, ਇੱਕ ਸਾਸਣ, ਇੱਕ ਮਰਾਲ, ਇਹ 3 ਪਿੰਡ ਮੁਸਲਮਾਨਾਂ ਦੇ ਸੀ। ਇਹ ਸਾਡੇ ਪਿੰਡ ਤੋਂ ਟੁਵਾਰਡਸ ਉਨਾ ਰਸਤੇ ਵਿੱਚ 3-4 ਕਿਲੋਮੀਟਰ ਦੇ ਸੀਗੇ। ਉਸ ਪਿੰਡ ਦੇ ਉੱਤੇ ਇਹਨਾਂ ਲੋਕਾਂ ਨੇ, ਜਿਹਦੇ ਮੈਂ ਨਾਮ ਲਏ, ਬਤਨ ਸਿੰਘ ਵਾਲੀਵਾਲ ਦਾ, ਬਤਨ ਸਿੰਘ ਕਾਂਟਿਆਂ ਵਾਲਾ, ਔਰ ਉਹਦੇ ਨਾਲ ਹੋਰ ਬਹੁਤ ਸਾਰੇ ਜਰਨੈਲ ਇਕੱਠੇ ਹੋ ਗਏ, ਜਿਹੜੇ ਸੀ ਨਾ ਸਿੰਘ ਸਰਦਾਰ, ਉਹਨੀ ਇਕੱਠੇ ਹੋ ਕੇ ਜਾ ਕੇ ਉਸ ਪਿੰਡ 'ਤੇ ਹਮਲਾ ਕਰਤਾ। ਲੇਕਿਨ ਇਸ ਤੋਂ ਪਹਿਲਾਂ ਕਿ ਉਹ ਉਹਨਾਂ ਨੂੰ ਕੋਈ ਜਾਨੀ ਨੁਕਸਾਨ ਪਹੁੰਚਾਉਂਦੇ, ਬਲੋਚ ਮਿਲਟਰੀ ਉੱਥੇ ਆ ਚੁੱਕੀ ਸੀ। ਬਲੋਚ ਮਿਲਟਰੀ ਨੇ ਉਹਨਾਂ ਲੋਕਾਂ ਨੂੰ ਸੁਰੱਖਿਅਤ ਉੱਥੋਂ ਨਿਕਾਲ ਲਿਆ, ਔਰ ਸਾਡੇ ਜਿਹੜੇ ਹਿੰਦੂ ਲੋਕ ਸੀਗੇ ਜਾਂ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ, ਔਰ ਬਹੁਤ ਸਾਰੇ ਸਾਡੇ ਹਿੰਦੂ ਸਰਦਾਰ ਜਿਹੜੇ ਗਏ ਸੀ ਨਾ ਉਹ ਮਾਰੇ ਗਏ। ਜਿਹੜੇ ਸੀਗੇ ਮੋਹਰਲੇ ਸਰਗਣੇ ਸੀ ਉਹ ਬਚ ਗਏ ਫਿਰ ਵੀ, ਅਤੇ ਕਈਆਂ ਲੋਕਾਂ ਨੇ ਟੋਭੇ 'ਚ ਲੁੱਕਿਆ, ਕਈਆਂ ਲੋਕਾਂ ਨੇ ਇਹਦੇ ਕੁੱਪ ਦੇ ਵਿੱਚ, ਤੂੜੀ ਦੇ ਕੁੱਪ 'ਚ ਵੜ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ। ਉਹਨੇ ਤੂੜੀ ਦੇ ਕੁੱਪ ਨੂੰ ਅੱਗ ਲਾ ਦਿੱਤੀ, ਉਹਨੇ ਟੋਭਿਆਂ ਵਿੱਚੋਂ ਜਿਸਲਾ ਸਿਰ ਕੱਢਦੇ ਸੀ ਗੋਲੀਆਂ ਮਾਰ ਮਾਰ ਕੇ ਬੰਦੇ ਮਾਰ ਕੇ। ਸਾਡੇ ਲੋਕਾਂ ਨੇ ਉੱਥੋਂ ਕੀ ਕੀਤਾ? ਕੋਈ ਕਿਸੇ ਦਾ ਚੱਕੀ ਦਾ ਬੱਟਾ ਹੀ ਚੱਕ ਕੇ ਤੁਰਿਆ ਵਾ, ਕੋਈ ਕਿਸੇ ਦੀ ਆਟੇ ਦਾ ਬੋਰੂ ਚੱਕ ਕੇ ਤੁਰਿਆ ਵਾ, ਕੋਈ ਕਿਸੇ ਦਰਵਾਜ਼ੇ, ਕਿਸੇ ਦਾ ਦਰਵਾਜ਼ਾ ਲਾ ਕੇ ਦਰਵਾਜ਼ਾ ਹੀ ਲਾ ਕੇ ਖੋਲ ਤੁਰਿਆ, ਕੋਈ ਕਿਸੇ ਦਾ ਬੋਲ ਦੇ ਖੋਲ ਕੇ ਤੁਰਿਆ ਵਾ, ਕੋਈ ਕਿਸੇ ਦੀ ਮੱਝੇ ਹੀ ਲੈ ਕੇ ਤੁਰਿਆ, ਕਿਸੇ ਦੀ ਚਾਟੀ ਭਰੀ ਪਈ ਸੀ ਮੱਖਣ ਨਾਲ, ਉਹ ਮੱਖਣ ਵਾਲੀ ਚਾਟੀ ਚੱਕ ਕੇ ਤੁਰਿਆ ਆ। ਇਸ ਤਰ੍ਹਾਂ ਦੀ ਲੁੱਟ ਖੋਹ ਲੋਕਾਂ ਨੇ ਮਚਾਈ, ਔਰ ਮਚਾ ਕੇ ਆਪਣੇ ਆਪਣੇ ਘਰਾਂ ਨੂੰ ਲੈ ਗਏ, ਸਾਡੇ ਕਾਫੀ ਲੋਕ ਮਾਰੇ ਗਏ। ਔਰ ਜਿਹੜੇ ਨਜ਼ੀਰ ਸੀ ਤੁਹਾਡਾ ਦੋਸਤ ਨਜ਼ੀਰ, ਹਾਂਜੀ, ਉਹਦਾ ਕਿਹੜਾ ਪਿੰਡ ਦੱਸਿਆ ਤੁਸੀਂ? ਉਹਦਾ ਪਿੰਡ ਸੀ ਦਯਾਪੁਰ ਔਰ ਮਜਾਰੀ, ਦੋ ਪਿੰਡ ਕਹਾਉਂਦੇ ਸੀ, ਮੁਸਲਮਾਨ ਦੇ ਪਿੰਡ ਸੀ ਦਯਾਪੁਰ। ਤੁਹਾਡੇ ਨਾਲ ਕਿਹੜੇ ਸਕੂਲ 'ਚ ਪੜ੍ਹਦਾ ਸੀ ਉਹ? ਅਸੀਂ ਡਿਸਟ੍ਰਿਕਟ ਬੋਰਡ ਹਾਈ ਸਕੂਲ ਸੰਤੋਖਗੜ੍ਹ ਦੇ ਵਿੱਚ ਪੜ੍ਹਦੇ ਸੀ। ਉੱਥੇ ਦੇ ਟੀਚਰਾਂ ਬਾਰੇ ਜਾਂ ਕਲਾਸ ਫੈਲੋਜ ਬਾਰੇ ਦੱਸੋ। ਬਹੁਤ ਕੁਛ। ਮੈਂ 1932-1938 ਦੇ ਵਿੱਚ ਮੈਂ ਸਕੂਲ 'ਚ ਦਾਖਲ ਹੋਇਆ। 39 'ਚ ਮੇਰੇ ਸਭ ਤੋਂ ਵੱਡੇ ਭਰਾ 8ਵੀਂ ਜਮਾਤ 'ਚ ਪੜ੍ਹਦੇ ਸੀ। ਉਸ ਵਕਤ ਦੇ ਜਿਹੜੇ ਸਾਡੇ ਇੱਕ ਪ੍ਰਾਇਮਰੀ ਸਕੂਲ ਸੀ, ਇੱਕ ਮਿਡਲ ਸਕੂਲ ਸੀ। ਜਿਹੜਾ ਮਿਡਲ ਸਕੂਲ ਦੇ ਹੈੱਡ ਮਾਸਟਰ ਸੀਗੇ ਉਹਦਾ ਨਾਮ ਸੀਗਾ ਖੁਦਾ ਬਖਸ਼ ਮੌਲਾ ਉਹਦਾ ਨਾਮ ਸੀਗਾ। ਉਸ ਵਕਤ ਜਿਹੜਾ ਜਰਾਇਤ ਦਾ ਮਾਸਟਰ ਸੀ, ਜਰਾਇਤ ਵੀ ਸਾਡੇ ਇੱਕ ਸਕੂਲ ਦਾ ਸਬਜੈਕਟ ਹੁੰਦਾ ਸੀ ਐਗਰੀਕਲਚਰ, ਉਹਦੇ ਦੋ ਮਾਸਟਰ ਸੀਗੇ, ਇੱਕ ਦਾ ਨਾਮ ਸੀ ਸੁੰਦਰ ਸਿੰਘ, ਇੱਕ ਦਾ ਨਾਮ ਸੀ ਨੱਥਾ ਸਿੰਘ। ਉਹ ਜਿਹੜਾ ਨੱਥਾ ਸਿੰਘ ਸੀ ਉਹ ਇਉਂ ਅਫਜ਼ਲ ਖਾਨ ਦੀ ਤਰ੍ਹਾਂ ਲੰਬਾ, ਜਵਾਨ, ਚਕੜਾ, ਤਕੜਾ ਸਰਦਾਰ ਸੀ। ਜਿਹੜਾ ਸੁੰਦਰ ਸਿੰਘ ਸੀ ਉਹ ਬਹੁਤ ਲੰਬਾ ਚੰਬਾ ਸੀ, ਲੇਕਿਨ ਸਲਿਮ ਸਰੀਰ ਦਾ ਸੀ। ਉਹ ਸਾਨੂੰ ਜਰਾਇਤ ਪੜ੍ਹਾਉਂਦੇ ਹੁੰਦੇ ਸੀ। ਉਸ ਵਕਤ ਜਰਾਇਤ ਦਾ ਜਿਹੜਾ ਗਵਰਨਰ ਸੀ ਨਾ ਸਾਡੇ ਹਿੰਦੁਸਤਾਨ ਦਾ, ਲਾਰਡ ਲਿਨ ਲਿਥਗੂ, ਉਹ ਜਰਾਇਤ ਦਾ ਸਾਨੂੰ ਇਸ ਵਕਤ ਸਾਡਾ ਵਾਇਸ ਰਾਏ ਸੀ ਹਿੰਦੁਸਤਾਨ ਦਾ। ਅਤੇ ਉਸ ਵਕਤ
ਸਾਡੇ ਇਹ ਉਸ ਵਕਤ ਦੀ ਗੱਲ ਦੱਸ ਰਹੇ ਹਾਂ। ਉਸ ਵਕਤ ਇੱਕ ਹੁੰਦੇ ਸੀ ਦੀਨਾਨਾਥ ਜੀ ਮਾਸਟਰ, ਉਹ ਆਯੁਰਵੇਦ ਦੇ ਵੀ ਬੜੇ ਮਾਹਰ ਸੀਗੇ ਅਤੇ ਉਹਨਾਂ ਨੂੰ ਮੈਂ ਜਾਣਨਾ। ਪ੍ਰਾਇਮਰੀ ਸਕੂਲ ਜਿੱਥੇ ਮੈਂ ਦਾਖਲ ਹੋਇਆ ਉਸ ਵੇਲੇ ਮੇਰੇ ਮਾਸਟਰ ਇੱਕ ਸੀਗੇ ਧਨਪਤ ਰਾਏ ਜੀ, ਉਹ ਬ੍ਰਾਹਮਣ ਸੀਗੇ। ਇੱਕ ਸੀਗੇ ਹੰਸਰਾਜ ਜੀ, ਹੰਸਰਾਜ ਸਿੰਘ ਨਹੀਂ ਸੀ ਨਾਲ ਹੈਗੇ, ਸਰਜੱਟ ਸੀਗੇ, ਉਹ ਮੁਜ਼ਾਰਾ ਪਿੰਡ ਇੱਕ ਉੱਥੋਂ ਦੇ ਰਹਿਣ ਵਾਲੇ ਸੀ। ਇੱਕ ਸੀਗੇ ਮਾਸਟਰ ਰਾਮ ਰਖਾਮਲ ਜੀ, ਉਹ ਬ੍ਰਾਹਮਣ ਸੀਗੇ, ਉਹ ਪ੍ਰਾਇਮਰੀ ਸੈਕਸ਼ਨ ਦੇ ਹੈੱਡ ਮਾਸਟਰ ਸੀਗੇ। ਇੱਕ ਸੀਗੇ ਮਾਸਟਰ ਬਾਂਸੀ ਲਾਲ ਜੀ ਕੌਸ਼ਲ, ਬਹੁਤ ਹੀ ਕਾਬਲ ਮਾਸਟਰ ਸੀਗੇ, ਬਹੁਤ ਹੀ ਲਾਇਕ ਮਾਸਟਰ ਸੀਗੇ। ਉਹਨਾਂ ਨੇ ਉਹ ਆਪਣੇ ਪ੍ਰਾਇਮਰੀ ਸਕੂਲ ਦੇ ਬਾਅਦ 'ਚ ਫਿਰ ਉਹ ਹੈੱਡ ਮਾਸਟਰ ਬਣ ਗਏ। ਅਤੇ ਇਹ ਮੇਰੇ ਛੋਟੇ ਸਕੂਲ ਦੀ ਗੱਲ ਹੈ। ਬੜੇ ਸਕੂਲ ਦੀ ਗੱਲ 'ਚ ਹਾਲੇ ਬਹੁਤ ਮਾਸਟਰਾਂ ਦੇ ਮੈਨੂੰ ਨਾਮ ਯਾਦ ਆ। ਮਾਸਟਰ ਨਿੱਕਾ ਸਿੰਘ ਜੀ ਸਾਨੂੰ ਫਾਰਸੀ ਪੜ੍ਹਾਉਂਦੇ ਹੁੰਦੇ ਸੀ, ਨਿੱਕਾ ਰਾਮ ਜੀ, ਉਹ ਫਾਰਸੀ ਪੜ੍ਹਾਉਂਦੇ ਸੀ, ਲੇਕਿਨ ਫਾਰਸੀ ਦੇ ਬੜੇ ਵਿਦਵਾਨ ਸੀ ਔਰ ਅਰਥਮੈਟਿਕ ਜਮੈਟਰੀ ਹਿਸਾਬ ਜਬਰਾ ਸਾਨੂੰ ਪੜ੍ਹਾਉਂਦੇ ਸੀ। ਉਹਨੇ ਇੱਕ ਵਾਰੀ ਮੇਰੇ ਸਿਰ 'ਚ ਡੰਡਾ ਮਾਰਿਆ, ਮੇਰੇ ਜਿਹੜੇ ਲੰਬੇ ਸੀਗੇ ਔਰ ਮੈਨੂੰ ਇੱਕ ਮੈਂ ਪਾਠ ਨਹੀਂ ਯਾਦ ਕਰਕੇ ਗਿਆ, ਸਿਰ ਉਦੋਂ ਨੰਗਾ ਹੁੰਦਾ ਸੀ ਅਤੇ ਸਿਰ 'ਚ ਡੰਡਾ ਮਾਰਿਆ, ਮੇਰੇ ਸਿਰ 'ਚੋਂ ਅੱਖਾਂ 'ਚੋਂ ਨੀਲੀ ਨੀਲੀ ਲੋਹ ਨਿਕਲ ਗਈ। ਲੇਕਿਨ ਉਸ ਤੋਂ ਬਾਅਦ ਮੈਂ ਪੜ੍ਹਨ 'ਚ ਕਦੇ ਨਲਾਇਕ ਨਹੀਂ ਰਿਹਾ। ਅਤੇ ਇੱਕ ਮਾਸਟਰ ਮਨਸ਼ਾ ਰਾਮ ਜੀ ਕੌਸ਼ਲ ਹੁੰਦੇ ਸੀ, ਮਾਸਟਰ ਬਹੁਤ ਅੱਛੇ ਮਾਸਟਰ ਲਾਇਕ ਸੀਗੇ। ਮਾਸਟਰ ਇੱਕ ਬਸੰਤ ਰਾਮ ਜੀ, ਉਹ ਮੇਰੇ ਮਾਸਟਰ ਸੀ, ਉਹਨੇ ਮੈਨੂੰ ਇੱਕ ਵਾਰੀ ਬਹੁਤ ਕੁੱਟਿਆ। ਉਹ ਕਹਿੰਦੇ ਸੀ ਇਸ ਦੁਕਾਨਦਾਰ ਕੋਲੋਂ ਕਿਤਾਬਾਂ ਕਰਕੇ ਨਹੀਂ ਖਰੀਦਣੀਆਂ, ਇਹਦੇ ਕੋਲੋਂ ਖਰੀਦਣੀਆਂ, ਉਹਦੇ 'ਚ ਉਹਨਾਂ ਨੂੰ ਕਮਿਸ਼ਨ ਆਉਂਦੀ ਸੀ, ਉਹਨੇ ਮੈਨੂੰ ਬਹੁਤ ਕੁੱਟਿਆ। ਇਹਦਾ ਮਤਲਬ ਉਸ ਵੇਲੇ ਕਮਿਸ਼ਨ ਦਾ ਚੱਕਰ ਸੀਗਾ? ਕੁਛ ਸੀਗਾ, ਮਾਸਟਰ ਲੋਕ ਉਸ ਵੇਲੇ ਕਮਿਸ਼ਨ ਲੈ ਲੈਂਦੇ ਸੀ। ਲੇਕਿਨ ਮੈਂ ਈਸ਼ਵਰ ਨੂੰ ਹਾਜ਼ਰ ਰਹਾਂ ਨਾਲ ਜਾਣ ਕੇ ਇਹ ਗੱਲ ਕਹਿੰਦਾ ਕਿ ਆਮ ਮਾਸਟਰ ਪੂਜਣ ਦੇ ਕਾਬਲ ਹੁੰਦੇ ਸੀ, ਮੈਂ ਉਹਨਾਂ ਦੇ ਜਿੱਥੇ ਵੀ ਮੈਨੂੰ ਮਿਲਦੇ ਆ। ਅੱਜ ਵੀ ਮੈਨੂੰ ਉਹਨਾਂ 'ਚੋਂ ਇੱਕ ਮਾਸਟਰ ਜੀਵਤ ਐਨ, ਮਾਸਟਰ ਸੀਤਾ ਰਾਮ ਜੀ, ਉਹ ਮੈਨੂੰ 100 ਬੰਦੇ 'ਚ ਵੀ ਮਿਲਣ, ਮੈਂ ਉਹਦੀ ਪੈਰੀਂ ਹੱਥ ਰੱਖਣ ਨਮਸਕਾਰ ਕਰਨਾ। ਸੀਤਾ ਰਾਮ ਜੀ ਦਾ ਮਾੜਾ ਜਿਹਾ ਪਤਾ ਦੱਸ ਦਿਓ ਐਡਰੈਸ, ਅਸੀਂ ਇਹਨਾਂ ਨੂੰ ਮਿਲਣ ਜਾਵਾਂਗੇ। ਮਾਸਟਰ ਸੀਤਾ ਰਾਮ ਜੀ, ਜਦ ਵੀ ਤੁਸੀਂ ਜਾਣਾ ਹੋਵੇ ਮੈਨੂੰ ਪਹਿਲਾਂ ਹੀ ਹੁਕਮ ਕਰ ਦੇਣਾ, ਮੈਂ ਉੱਥੇ ਪਹੁੰਚ ਜਾਵਾਂਗਾ। ਮਾਸਟਰ ਸੀਤਾ ਰਾਮ ਜੀ 90-95 ਸਾਲ ਦੇ ਹੋ ਗਏ, ਤੁਰਦੇ ਫਿਰਦੇ ਆ। ਉਹ ਜਦ ਵੀ ਮੈਂ ਉਹਨਾਂ ਨੂੰ ਮਿਲਾਂ, ਗੋ ਮੈਂ ਉਹਨਾਂ ਨੂੰ ਪੜ੍ਹਿਆ ਨਹੀਂ, ਲੇਕਿਨ ਉਹ ਸਕੂਲ 'ਚੋਂ ਪੜ੍ਹਾਉਂਦੇ ਸੀ, ਬਹੁਤ ਹੀ ਕਾਬਲ। ਮੈਂ ਸਾਡੇ ਇੱਕ ਹਿੰਦੀ ਦੇ ਮਾਸਟਰ ਹੁੰਦੇ ਸੀ, ਉਹਨਾਂ ਦਾ ਨਾਮ ਸੀ ਵਾਸੂਦੇਵ ਜੀ ਸ਼ਾਸਤਰੀ, ਬਹੁਤ ਪਿਆਰੇ ਮਾਸਟਰ ਸੀ। ਨਿਰੰਜਨ ਦਾਸ ਜੀ ਸ਼ਾਸਤਰੀ, ਬਹੁਤ ਪਿਆਰੇ ਮਾਸਟਰ ਸੀਗੇ। ਮੈਂ ਇਸ ਤਰ੍ਹਾਂ ਦੇ ਹਾਲੇ ਕਈ ਮਾਸਟਰਾਂ ਦੇ ਨਾਮ ਭੁੱਲ ਵੀ ਰਿਹਾ। ਅਤੇ ਜਿਹੜੇ ਤੁਹਾਡੇ ਬਾਬੂ ਜੀ ਕਲਾਸ ਫੈਲੋ ਸੀਗੇ, ਮੁਸਲਮਾਨ ਵੀ ਸੀਗੇ? ਕਲਾਸ ਫੈਲੋਆਂ 'ਚ 18 ਬੱਚੇ ਮੁਸਲਮਾਨ ਸੀਗੇ, ਅਸੀਂ 76 ਵਿਦਿਆਰਥੀ ਸੀਗੇ ਦੋ ਸੈਕਸ਼ਨਾਂ 'ਚ, 38-76। ਅਤੇ ਮੈਨੂੰ 76 'ਚੋਂ 60 ਦੇ ਨਾਮ ਅੱਜ ਵੀ ਯਾਦ ਹਨ, ਕਈਆਂ ਦੇ 2-4 ਦੇ ਤਾਂ ਪਿਤਾ ਦੇ ਵੀ ਨਾਮ ਯਾਦ ਹਨ ਅਤੇ ਉਹਦੇ ਪਿੰਡ ਵੀ ਯਾਦ ਹਨ ਜਿਹਦੇ ਨਾਲ ਪੜ੍ਹਦਾ। ਉਹਨਾਂ ਵਿੱਚੋਂ ਹੁਣ ਬੜੀ ਮੁਸ਼ਕਲ ਨਾਲ ਕੋਈ 10 ਲੋਕ ਜੀਵਤ ਹਨ, ਜਿਹਨਾਂ 10 ਲੋਕਾਂ ਦੇ ਵਿੱਚੋਂ ਵੀ ਮੈਂ 5-4 ਲੋਕਾਂ ਨੂੰ ਮਿਲਦਾ, ਬਾਕੀ ਲੋਕਾਂ ਦਾ ਲੁਪਤ ਹੋ ਗਿਆ। ਅੱਛਾ, ਇਹ ਬਾਬੂ ਜੀ ਚਲੋ ਆਪਾਂ ਇਹ ਗੱਲ ਕਰ ਹੀ ਲੈਂਦੇ ਹਾਂ, ਮਾੜਾ ਜਿਹਾ ਮੁਸਲਮਾਨ ਬੱਚਿਆਂ ਦੇ ਨਾਂ ਦੱਸ ਦਿਓ ਨਾਲੇ ਪਿੰਡ। ਮੁਸਲਮਾਨ ਬੱਚੇ ਦਾ ਸ਼ਫੀ ਮੁਹੰਮਦ ਨਜ਼ੀਰ ਅਹਿਮਦ, ਸ਼ਫੀ ਮੁਹੰਮਦ ਸੰਤੋਖਗੜ੍ਹ, ਅਤੇ ਉਹਦਾ ਇੱਕ ਭਰਾ ਉਹੀ ਸੀ, ਬਾਕੀ ਕਲਾਸ ਫੈਲੋ ਨਹੀਂ ਸੀ ਮੇਰੇ, ਉਹ ਟੱਬਰ 'ਚ 4 ਬੰਦੇ ਲੋਕ ਸੀਗੇ। ਇੱਕ ਨਜ਼ੀਰ ਅਹਿਮਦ ਖਾਨ ਦਯਾਪੁਰ, ਅਤੇ ਮੁਹੰਮਦ ਹੁਸੈਨ, ਅਤੇ ਇਸ ਤਰ੍ਹਾਂ ਦੇ ਮੁਹੰਮਦ ਹੁਸੈਨ ਇੱਕ ਬੇਟੇ ਦਾ ਨਾਮ ਹੈ, ਇਹ ਸੀਗਾ ਫਤਿਹਪੁਰ ਮਰਾਲ ਸਾਸਨ ਦਾ। ਇਹ 3 ਲੋਕਾਂ ਦੀ ਯਾਦ ਹੈ, ਬਾਕੀ ਲੋਕਾਂ ਦੇ ਬਹੁਤਿਆਂ ਦੀ ਯਾਦ ਨਹੀਂ। ਜੀ ਜੀ, ਅਤੇ ਨਜ਼ੀਰ ਜਿਹੜਾ ਤੁਹਾਡਾ ਦੋਸਤ ਸੀ ਨਜ਼ੀਰ, ਉਹ ਆਪ ਬਚ ਗਿਆ ਸੀ? ਨਹੀਂ, ਉਹ ਵੀ ਨਹੀਂ ਬਚਿਆ। 17 ਬੰਦੇ ਉਹਨਾਂ ਦੇ ਖਾਨਦਾਨ ਦੇ ਇੱਕ ਰਾਤ ਵਿੱਚ ਹੀ ਲੋਕਾਂ ਨੇ ਮਾਰ ਛੱਡੇ, ਇੱਕ ਰਾਤ 'ਚ ਉਹਦੀਆਂ ਲਾਸ਼ਾਂ ਦੂਏ ਦਿਨ ਉਹਨੇ ਨੂੰ ਪੋਸਟਮਾਰਟਮ ਵਾਸਤੇ ਗਈਆਂ। ਤੁਸੀਂ ਲਾਸ਼ਾਂ ਦੇਖੀਆਂ ਉਹ? ਮੈਂ ਲਾਸ਼ਾਂ ਉੱਦਾਂ ਨਹੀਂ ਦੇਖੀਆਂ, ਉਹਨੇ ਡੈੱਡ ਬੋਡੀ ਜਾਂਦੀਆਂ ਦੇਖੀਆਂ, ਲੱਦ ਹੋ ਕੇ, ਜਿਸ ਗੱਡਿਆਂ ਦੇ ਉੱਤੇ ਲੱਦ ਹੋ ਕੇ ਜਾ ਰਹੀਆਂ ਸੀਗੀਆਂ, ਗੱਡੇ ਹੀ ਹੁੰਦੇ ਸੀ, ਗੱਡੇ ਛਕੜੇ, ਉਹਨਾਂ ਪਰ ਲੱਦ ਹੋ ਕੇ ਜਾ ਰਹੀ ਸੀ। ਕੀ ਕਾਰੋਬਾਰ ਕੀ ਸੀ ਉਹਨਾਂ ਦਾ ਨਜ਼ੀਰ ਹੁਣ? ਉਹ ਲੋਕ ਜ਼ਿਮੀਦਾਰ ਸੀ, ਉਹ ਆਪਣੇ ਇਲਾਕੇ 'ਚ ਦਯਾਪੁਰ ਮਜ਼ਾਰੀ 'ਚ ਮਾਲਕ ਸੀਗੇ। ਇੱਕ ਮਾਲਕ ਹੁੰਦਾ, ਇੱਕ ਮਾਰੂਸੀ ਹੁੰਦਾ, ਉਹ ਮਾਲਕ ਸੀਗੇ, ਜ਼ਮੀਨ ਜਾਇਦਾਦਾਂ ਦੇ ਮਾਲਕ ਸੀਗੇ, ਉਹ ਖੇਤੀਬਾੜੀ ਕਰਦੇ ਹੁੰਦੇ ਸੀ ਆਮ ਲੋਕਾਂ ਦਾ। ਕਿੱਤਾ ਕਿਹੜੀ ਬਰਾਦਰੀ ਸੀਗੀ, ਪਠਾਨ ਸੀ ਜਾਂ? ਉਹ ਪਠਾਨ ਸੀਗੇ, ਅਤੇ ਜਿਹੜੇ ਸਾਡੇ ਸੰਤੋਖਗੜ੍ਹ ਵਾਲੇ ਸੀਗੇ ਉਹ ਪਠਾਨ ਨਹੀਂ ਸੀ। ਹਾਂ, ਜਿਹੜੇ ਸਾਡੇ ਮਿਰਜ਼ਾ ਸੀਗਾ ਸੰਤੋਖਗੜ੍ਹ ਵਾਲਾ, ਉਹ ਵੀ ਪਠਾਨ ਸੀਗਾ, ਮਿਰਜ਼ਾ ਸੰਤੋਖਗੜ੍ਹ ਵਾਲਾ ਵੀ ਪਠਾਨ ਸੀ। ਜਿਹੜੇ ਉਹ ਸੀਗੇ ਦਯਾਪੁਰ ਵਾਲੇ ਨਜ਼ੀਰ ਅਹਿਮਦ ਵਗੈਰਾ, ਉਹ ਵੀ ਪਠਾਨ ਸੀਗੇ। ਅਤੇ ਮੈਨੂੰ ਕੋਈ ਇੱਕ ਹੋਰ ਬਜ਼ੁਰਗ ਵੀ ਮਿਲਿਆ ਸੀ, ਉਹਨੇ ਦੱਸਦਾ ਸੀ ਕੋਈ ਕੁਛ ਹਾਥੀ 'ਤੇ ਵੀ ਪੜ੍ਹਨ ਆਉਂਦੇ ਹੁੰਦੇ ਸੀ ਬੱਚੇ, ਸੱਚੀ ਗੱਲ ਹੈ? ਹਾਥੀ 'ਤੇ? ਦੇਖੋ ਸੁਣੋ, ਮੈਂ ਜਿਸ ਨੇ ਤੁਹਾਨੂੰ ਇਹ ਦੱਸਿਆ ਉਹ ਸ਼ਾਇਦ ਠੀਕ ਕਹਿੰਦਾ ਹੋਵੇਗਾ, ਕਿਉਂਕਿ ਉਹ ਬੰਦਾ ਸ਼ਾਇਦ ਮੇਰੇ ਤੋਂ ਪ੍ਰੀਰ ਪੀੜ ਦਾ ਹੋਵੇਗਾ, ਕਿਉਂਕਿ ਮੈਂ ਉਹ ਬਾਤ ਤੁਹਾਨੂੰ ਦੱਸ ਸਕਦਾ ਜਿਹੜੀ ਮੇਰੀ ਮਾਸੀ ਨੇ, ਮੇਰੀ ਮਾਸੀ ਦੀ ਜਿਹੜੀ ਡੈਥ ਹੋਈ ਨਾ, ਉਹ 1961 'ਚ ਹੋਈ, ਉਹ 90 ਸਾਲ ਦੇ ਹੋ ਕੇ ਮਰੇ।
ते मेरे पिता जी की उम्र 95 साल च होकर मरे, वो सानू 1961 च मरे, मासी मेरी उन्हां तों मासी पहला मर गई सी, ते वो मैनू दसदे हुंदे सी कि मैं अपनी माँ दे नाल यानी साडी नानी नाल उस सरदारनी दे सरदार संतोख सिंह बेदी जी हुण दी जिहड़ी घरवाली सी ना उहदे केस गुंदण वास्ते जांदी हुंदी सी, उहदे केस सवार करन जांदी हुंदी सी। उन्हों का एक भरा सी सरदार संतोख सिंह बेदी जी का, उहदा नाम सी सुहेल सिंह, वो बहुत कवि हैकल सके शरीर के, उनका पेट बढ़ के ना इतों ऐ पे सी, लेकिन वो कट्टर आस्तिक और सनातन सिख से। वो एक बार हरिद्वार नहाण गए, उत्थे जा के उन्हें जैं चुभी मारी ना नदी के बिच, वो ऐ पेट जो उपर उछलिया ना हेठा एक मछली आ गई, वो मछली डब हो गई बिच, वो घर वापस मुड़ के आ गए, वो कहते मछली की मुश्कों आती पई पता नहीं कितों आती है। वो जब उन्हें ऐ चक के देखा उन्हें जो नौकर चक से उन्हें कहा बाबा जी मछली तो इतने लुकी हुई है उनके पेट से लुकी, सुहेल सिंह के नाम मैं याद। तुसी बहुत कुछ कर रहे हैं कई सालों तो, बच्चों ले सोशल वर्कर हैं, तुसी हर वेले बेचैन रहने भी दूजिया के काम आने लई। मेरा ना सब परिवार चढ़ाया बेड़े ये तो तेरे सहारे, मेरी घरवाली को चली गई 8 साल हो गए, एक ही एक बेटा था उसको भी 4 साल हो गए, 4 साल हो गए, लेकिन वो बेटे की फोटो लगी है, वो कहता है पापा मैं कल रह गया मेरे को आ जा, और मैं पुत्र जरा मेरे जिम्मे काम सामने एक भैन है इतने, वो मैं कहती भाजी तेरा अपने मन में उत्थे ही ला दे, समाज की सेवा च ला दे, उत्थे तेरा मन जरा लगे रहेगा, तो मैं अहिर निशम सेवा में ही मैं दिन रात अपनी सेवा करने लग्या। मैंने मेरे बच्चे कहते पापा कहते डिग पाना किसी ने मुड़ के पुछना नहीं, चकना नहीं, डिगे चकता कोई नहीं, मैं कोई तो चकेगा, इस करके चकेगा भी कीड़े पै गए बदबाव फैल जानी चक लो मख लै जाएगा कोई नहीं। एक सिक्ख्या जी साढ़े सारे इन्ह की जी सोच सी वो कोई वढ़ नहीं पिया रोक नहीं पी। सलाम है जी तू सोच न, मुसलमान बच्ची को भी कापियाँ किताबें लेके देता हूँ, हमारे यहाँ मुसलमान बच्चियों को हमने क्रिश्चियन स्कूल के बच्चों को भी, क्रिश्चियन स्कूलों में जो बच्चे पढ़ते हैं कॉन्वेंट स्कूल में, अगर वहाँ का प्रिंसिपल ये लिख करके दे दे मैंने इसकी फीस माफ़ कर दी है तो हम उसको भी पूरी फैसिलिटी देते हैं। मैं 25 बच्चे पिछले 10 साल तो मैं इससे कम चल गए हैं, 30 शादियाँ इस पर करा चुके हैं, विधवा औरतों अपंग औरतों और बुढ़िया औरतों मैं जी पेंशन लवाना, मैं जहाँ बच्चों राशन या वर्दी या किताबा मिलदियाँ नहीं चाहदियाँ उन्होंने किताबा सारी संस्था दवादी है, मैं कुछ नहीं दे सकता, मेरा सब कुछ लुट चुका है, मैं क्या दूँ तुझे, मेरा सब कुछ लुट चुका है, दुआ के सिवा मेरे पास ही क्या है, इसलिए मैं कह जाता हूँ दुआ कर गमे दिल खुदा से दुआ कर, दुआ कर दुआ कर दुआ कर दुआ कर, क्या दुआ कर मेरे भगवान तू मुझको यूँ ही बर्बाद रहने दे, बस इतना तो रहम कर दे उन्हें आबाद रहने दे, उन्हें आबाद रहने दे, तुम बढ़ो तुम फूलो महाराज, आपकी रुचि बनी रहे इसी प्रकार से, आप आए मेरे घर में मैं आपका बहुत आभारी हूँ, मेरे जैसे तुच्छ व्यक्ति के पास इनका भी बहुत आभारी हूँ, इन लोगों ने तुम्हारे कान भरे होंगे इसीलिए आप आए। थैंक यू जी।